अस्सलामु अलैकुम नादरीन, मैं या तुहाडा मेज़बान एम सलीम। तुसी देख रहे हो प्रोग्राम गुलदस्ता। अज दा मौजू है सदका खैरात। प्यारे पाकिस्तानियों, ये एक अल्लाह पाक दी तरफों ना एडा वड्डा सानू तोहफा लभे है, एडा वड्डा खजाना है, और ये ऐसा नुस्खा है जिहड़ा सारियां बीमारियां दा इलाज। तुहानू कोई भी तकलीफ है, किसी किस्म की भी बीमारी है, बेसकूनी है और परेशानी है, जिस्मानी बीमारी है, हर शै नू ना सदका जिस्म चो कढ के ना दूर लै जांदा है। हर शै नू सदका जिहड़ा है वह इस तरह वाश कर दिंदा है, इंज सफाई करदा है कि जिस तरह ना बिल्कुल चिकन नाल भरे कपड़े होन तो उन्होंने धोइए तो वह बिल्कुल साफ हो जाते। ये इंसान नाल ना सदके का लैन देन, सदका देने वाला बंदा जेड़ा ये अल्लाह पाक नूं बड़ा प्यार है, बड़ा प्यार है। अच्छा, सदका जरूरी नहीं भी तुसी लखां च ही देना, हजारां च ही देना है। ना ना ना, सदका 5 रुपये भी दे सकते हो, 10 रुपये भी दे सकते हो, जिन्नी तुहानूं तफीक है उन्ना तुसी सदका दे सकते। लेकिन सदका देंदे रहना चाहिए, ये सदका ही देना देना हर शै आसान होती लगी जाती है। एक ऐसा अल्लाह पाक ने साढ़े कर्म किए हैं कि असी सदका दे के ना तो अपन ढेर सारिया बीमारियां, ढेर सारिया परेशानियां घट कर लें। ये अल्लाह पाक नूं ना बड़ा पसंद है, बड़ा देने वाला हाथ अल्लाह पाक नूं बड़ा पसंद है। फिर सदका करने वाला जिहड़ा बंदा है ना, वह अल्लाह ताला नूं बड़ा अज़ीज़ है, बड़ा अज़ीज़। उहदी इंज हर वक्त हिफाजत होंदी है, जिस तरह तुसीं इंज समझ लो कि सदका देने वाले बंदे नाल ना 10 बॉडीगार्ड हर वेले रहिंदे ने, उहनूं कोई दुनिया जाण दी अल्लाह इज़ा तकलीफ नहीं आउण दिंदी, उहनूं किसे किस्म दा कोई बेसकूनी नहीं रहिण दिंदा अल्लाह इज़ा, उन्हों किसी किस्म की कोई परेशानी कोई तकलीफ जी है ना वो बिल्कुल उन्होंने परेशान नहीं करती है। सदका देने वाला बंदा जड़ा उदिया तकलीफा बिल्कुल बहुत दूर नस जा, बहुत दूर नस जा। सदका तुसी अपने बच्चों का भी दे सकते हो, अपना भी दे सकते हो, वालदेन का भी दे सकते हो, हर शहर का सदका तुसी दे सकते हो, तो जिदा भी तुसी सदका दो देना, बच्चे का सदका दे दे अल्लाह के फजल नाल, बच्चे नालों सारिया परेशानियां जड़िया ना बच्चे दे तू नस जांदियां दूर, नेड़े नहीं आवन लिया परेशानियां बच्चे दे। अच्छा, बेसकूनी खत्म हो जाती है। अच्छा, बरकत अल्लाह इज़ात नाजल कर देंदे ने, रिजक विच बरकत हो जाती है, सेहत विच बरकत हो जाती है। अच्छा, ये बड़ी बड़ी अल्लाह पाक नूं बहुत ज़्यादा पसंद है ये हरकत, सदका देना जेड़ा ये इस तरह ही है। जिस तरह ना तुसी कोई बीमार बंदे नूं ना लखां रुपईआं दी दवाई लै देंदे हो, इतना अल्लाह पाक नूं पसंद है। अच्छा, सदका जे सदका खैरात जिहड़ा देण वाला हत्थ हुंदा ना वह अल्लाह पाक उस बंदे नूं कदे भी इंज करन वाला हत्थ नहीं रहण देंदे है। जिहड़ा बंदा इंज देण वाला है ना, देण वाला हत्थ उस बंदे दे हाथ नूं अल्लाह पाक इंज लैण वाले हाथ विच कदे शामिल नहीं करते, और उहदे तो ना उस तरह का वक्त आवन ही नहीं देंदी अल्लाह इज़ाद, सब तकलीफां दूर हो जांदियां। अच्छा जी, सुकून बिल्कुल हर वक्त तुसी सुकून च रहिंदे हो। अच्छा, बच्चों दी सेहतां ठीक हो जांदियां, घर दे विच बरकत हो जाती है, हर तरीके नाल सदका देण वाले दी हिफाजत है, उहदे आले दुआले ना एक सार जिहा अल्लाह दी ज़ात बना देंदी है, उहनूं फिर कोई तकलीफ नहीं आउंदी है भी। और ये ऐसा बेहतरीन अमल है जिहदा ना कोई शुमार नहीं किया जा सकता, ये अल्लाह पाक नूं किन्ना पसंद है। सदके का सब तों बेहतरीन टाइम, खैरात करन का सब तों बेहतरीन टाइम अल्लाह दी ज़ात ने रखे है कि ये तुसी ना ज़्यादा तो ज़्यादा सदका, ज़्यादा तो ज़्यादा खैरात जिहड़ी है ये रोज़िया विच करो। रोज़िया आते ना ये काम शुरू कर दो, ता जे कोई गरीब
ਕਿਸੇ ਦੇ ਬੰਦੇ ਦੇ ਦਿਲ ਵਿੱਚ ਨਾ ਇਹ ਹਸਰਤ ਨਾ ਰਹਿ ਜੇ ਵੀ ਮੈਂ ਵੀ ਅੱਜ ਰੋਜ਼ਾ ਖੋਲ੍ਹਣੇ ਦੇ ਵਾਸਤੇ ਮੇਰੇ ਕੋਲ ਵੀ ਇਹ ਚੀਜ਼ ਹੁੰਦੀ। ਇਸ ਵਾਸਤੇ ਅੱਲਾ ਜ਼ਾਤ ਨੇ ਹੁਕਮ ਦਿੱਤੇ ਆ ਕਿ ਸਦਕਾ ਰਮਜ਼ਾਨ ਦੇ ਵਿੱਚ ਕਰੋ, ਖੈਰਾਤ ਜ਼ਿਆਦਾ ਤੋਂ ਜ਼ਿਆਦਾ, ਖੈਰਾਤ ਜ਼ਿਆਦਾ ਤੋਂ ਜ਼ਿਆਦਾ, ਸਦਕਾ ਰਮਜ਼ਾਨ ਦੇ ਵਿੱਚ ਕਰੋ। ਅੱਛਾ, ਰਮਜ਼ਾਨ ਦੇ ਵਿੱਚ ਨਾ ਇਸ ਤਰ੍ਹਾਂ ਦੇ ਮਤਲਬ ਹੈ ਵੀ ਖੁੱਲ੍ਹੇ ਦਿਲ ਨਾਲ ਮਾਲ ਖਰਚੋ ਨਾ ਕਿ ਅੱਜ ਕੋਈ ਵੀ ਬੰਦਾ ਕਿਸੇ ਚੀਜ਼ ਨੂੰ ਨਾ ਤਰਸੇ ਹੈ। ਜਿਹੜੇ ਨਾ ਮੁਸਤਕ ਬੰਦੇ ਸਦਕੇ ਖੈਰਾਤ ਦੇ ਉਹਨਾਂ ਨੂੰ ਨਾ ਇਸ ਮਹੀਨੇ ਦੇ ਵਿੱਚ ਬਚਾ ਦਿਓ। ਇਹ ਸਭ ਤੋਂ ਅੱਛਾ ਟਾਈਮ ਜਿਹੜਾ ਨਾ ਸਦਕਾ ਸੁਕਾ ਦੇਣ ਦਾ, ਇਹ ਰਮਜ਼ਾਨ ਦਾ ਟਾਈਮ ਹੈ। ਅੱਛਾ, ਇਹਦੇ ਵਿੱਚ ਬੰਦਿਆਂ ਦੀਆਂ ਮਤਲਬ ਹੈ ਵੀ ਖੁਆਇਸ਼ਾਂ ਜਿਹੜੀਆਂ ਥੋੜ੍ਹੀਆਂ ਜਿਹੀਆਂ ਖਾਣ ਪੀਣ ਦੀਆਂ, ਇਹ ਅੱਲਾ ਪਾਕ ਨੂੰ ਪਸੰਦ ਨੇ ਕਿ ਜ਼ਿਆਦਾ ਤੋਂ ਜ਼ਿਆਦਾ ਨੂੰ ਉਹਨਾਂ ਦੇ ਦਸਤਰਖਾਨ 'ਤੇ ਰੌਣਕ ਲੱਗੇ। ਇਸ ਮਹੀਨੇ ਵਿੱਚ ਅੱਲਾ ਪਾਕ ਨੂੰ ਇਹ ਬੜਾ ਪਸੰਦ ਹੈ ਕਿ ਇਹ ਤਮਾਮ ਨਾਲ ਚਾਅ ਨਾਲ ਸ਼ੌਕ ਨਾਲ ਖਾਣੇ ਜਿਤਨੇ ਕਿਸੇ ਨੂੰ ਤਫੀਕ ਹੈ ਜ਼ਿਆਦਾ ਤੋਂ ਜ਼ਿਆਦਾ ਬਣਾ ਕੇ ਬਿਹਤਰੀਨ ਤਰੀਕੇ ਨਾਲ ਰੋਜ਼ਾ ਇਫਤਾਰ ਕਰੇ। ਇਸ ਮਹੀਨੇ ਵਿੱਚ ਅੱਲਾ ਪਾਕ ਜਿਹੜੇ ਨਾ ਇਹ ਰਿਜ਼ਕ ਵਿੱਚ ਬੇਸ਼ੁਮਾਰ ਬਰਕਤ ਕਰ ਛੱਡ, ਬੇਸ਼ੁਮਾਰ ਬਰਕਤ ਹੋ ਜਾਂਦੀ ਹੈ ਰਿਜ਼ਕ ਵਿੱਚ। ਅਤੇ ਇਸ ਮਹੀਨੇ ਨੂੰ ਜਿਨ੍ਹਾਂ ਜਿਨ੍ਹਾਂ ਸਾਡੀ ਖੁਸ਼ਕਿਸਮਤੀ ਹੈ, ਜਿਨ੍ਹਾਂ ਜਿਨ੍ਹਾਂ ਬੰਦਿਆਂ ਦੀ ਜ਼ਿੰਦਗੀ 'ਚ ਅੱਲਾ ਪਾਕ ਨੇ ਇਹ ਮਹੀਨਾ ਲੈਂਦਾ ਨਾ, ਤਾਂ ਉਹ ਆਪਣੇ ਆਪ ਨੂੰ ਨਾ ਹਰ ਕੇਸ 'ਚੋਂ, ਹਰ ਜੁਰਮ 'ਚੋਂ, ਹਰ ਗੁਨਾਹ 'ਚੋਂ, ਹਰ ਪਰੇਸ਼ਾਨੀ 'ਚੋਂ ਬਰੀ ਕਰਾ ਲਓ। ਇਹ ਮੌਕਾ ਕੋਈ ਪਤਾ ਨਹੀਂ ਦੁਬਾਰਾ ਲੱਭਣਾ ਜਾਂ ਨਹੀਂ ਲੱਭਣਾ। ਸਦਕੇ ਸਕਾਤ ਦਾ ਟਾਈਮ ਜਿਹੜਾ ਇਹ ਸਭ ਤੋਂ ਅੱਛਾ ਟਾਈਮ ਜਿਹੜਾ ਇਹ ਰਮਜ਼ਾਨ ਦਾ ਹੁੰਦਾ। ਅੱਛਾ, ਤਾਂ ਕਿ ਫਿਰ ਅੱਗੋਂ ਲੋਕ ਈਦ ਦੀ ਵੀ ਤਿਆਰੀ ਕਰ ਲੈਣ, ਆਪਣੇ ਕੱਪੜੇ ਛੱਪੜੇ ਬੱਚਿਆਂ ਦੇ ਗਰੀਬ ਬੰਦੇ ਲੈ ਲੈਣ। ਅੱਛਾ, ਖਾਣ ਪੀਣ ਵਾਸਤੇ ਇਸ ਮਹੀਨੇ ਵਿੱਚ, ਇਸ ਮਹੀਨੇ ਦੇ ਸ਼ੁਰੂ ਵਿੱਚ ਹੀ ਜਿਹੜਾ ਨਾ ਮਾਲ ਖਰਚਣਾ ਸ਼ੁਰੂ ਕਰ ਦੇਣਾ ਚਾਹੀਦਾ, ਜੋ ਤਫੀਕ ਹੋਵੇ ਜ਼ਿਆਦਾ ਤੋਂ ਜ਼ਿਆਦਾ। ਇਸ ਮਹੀਨੇ ਵਿੱਚ ਕੰਜੂਸੀ ਵਾਲਾ ਕੰਮ ਨਹੀਂ ਕਰਨਾ ਚਾਹੀਦਾ। ਔਰ ਅੱਲਾ ਜ਼ਾਤ ਨੇ ਤੁਹਾਨੂੰ ਦਿੱਤੇ ਆ ਨਾ, ਕਿੰਨੇ ਦਿੱਤੇ ਆ, ਜੇ ਉਤੋਂ ਬਟਨ ਦਬਾਉਣ ਜਾਏ ਤਾਂ ਬੰਦਾ ਪੈਸੇ ਪੈਸੇ ਦਾ ਮੁਹਤਾਜ ਹੋ ਜਾਂਦਾ। ਅਤੇ ਜੇ ਅੱਲਾ ਪਾਕ ਨੇ ਕਰਮ ਕੀਤੇ ਆ ਤਾਂ ਮੁਬਾਰਕ ਮਹੀਨੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਦਿਲ ਖੋਲ੍ਹ ਕੇ ਖਰਚ ਕਰਨਾ ਚਾਹੀਦਾ ਔਰ ਹਰ ਮੁਸਤਕ ਨੂੰ ਉਹਦਾ ਹਿੱਸਾ ਪਹੁੰਚਾਉਣਾ ਚਾਹੀਦਾ। ਇਹ ਤੁਸੀਂ ਇੰਜ ਸਮਝ ਲਓ ਵੀ ਤੁਸੀਂ ਆਪਣੇ ਘਰ ਖੁਸ਼ੀਆਂ ਵਾਲਣੀਆਂ ਨੇ ਸਦਕਾ ਖੈਰਾਤ ਕਰਕੇ ਨਾ। ਬਿਲਕੁਲ, ਇਹ ਕੋਈ ਬੰਦਾ, ਜਿਹੜੇ ਬੰਦੇ ਸਮਝਦੇ ਵੀ ਹੋਰ ਪੈਸੇ ਘੱਟ ਚੱਲੇ ਨੇ, ਅਸੀਂ ਇਹ ਲੱਖ 'ਚੋਂ 10,000 ਦੇ ਦਿੱਤਾ ਘਟਣਾ, ਨਾ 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 ਨਾ, ਇਹ ਘੱਟਦੇ ਨਹੀਂ ਹੈ ਵੀ, ਯਕੀਨ ਜਾਣੋ। ਇਹ ਤੁਸੀਂ ਇੰਜ ਸਮਝੋ ਵੀ ਜਿਸ ਤਰ੍ਹਾਂ ਆਪਣੇ ਘਰ ਤੁਸੀਂ ਔਰ ਮਾਲੀ ਮਾਲ ਵਾੜਨ ਲੱਗੇ ਔਰ ਖੁਸ਼ੀਆਂ ਵਾੜਨ ਲੱਗੇ ਹੋ ਆਪਣੇ ਘਰ, ਜਿਸ ਤਰ੍ਹਾਂ ਤੁਸੀਂ ਆਪਣੇ ਪੈਸੇ, ਮਤਲਬ ਹੈ ਵੀ ਇਹ ਤੁਹਾਨੂੰ ਪੈਸੇ ਜਿਹੜੇ ਨਾ ਇਹ ਕਈ ਹਿੱਸੇ ਸੂਤ ਨਾਲ ਲਾ ਕੇ ਲੱਭਣ ਦੇ ਅਤੇ ਲੱਭਦੇ ਰਹਿੰਦੇ ਜ਼ਿੰਦਗੀ ਵਿੱਚ। 10,000 ਤੁਸੀਂ ਖਰਚਦੇ ਨੋ, ਕੋਈ ਤੁਹਾਨੂੰ ਪਤਾ ਹੀ ਲੱਗਦਾ ਵੀ ਇਸ ਮਹੀਨੇ ਕਿੱਥੋਂ ਆ ਗਏ ਅਤੇ ਬਰਕਤ ਕਿੱਥੋਂ ਸ਼ੁਰੂ ਹੋ ਗਈ ਹੈ ਅਤੇ ਕਿਸ ਤਰ੍ਹਾਂ ਹੋ ਗਈ ਹੈ ਵੀ ਪੈਸੇ ਸਾਡੇ ਕੋਲ ਮੁੱਕਦੇ ਹੀ ਨਹੀਂ ਪਏ। ਲੇਕਿਨ ਉਹ ਪੈਸੇ ਤਾਂ ਨਹੀਂ ਮੁੱਕਦੇ, ਉਹਨਾਂ 'ਚ ਬਰਕਤ ਤਾਂ ਹੁੰਦੀ ਹੈ ਵੀ ਉਹਦੇ ਵਿੱਚੋਂ ਤੁਸੀਂ ਲੱਖ 'ਚੋਂ ਕੋਈ 10-20,000 ਕੱਢਦੇ ਹੋ ਤਾਂ ਫਿਰ ਉਹ ਪਾਕ ਸਾਫ ਬਿਹਤਰੀਨ ਬਾ ਬਰਕਤ ਰਿਜ਼ਕ ਹੋ ਜਾਂਦਾ, ਫਿਰ ਨਹੀਂ ਉਹ ਮੁੱਕਦਾ, ਫਿਰ ਉਹਦੇ ਬਰਕਤ ਪੈਦਾ ਹੁੰਦੀ ਰਹਿੰਦੀ ਹੈ। ਅਤੇ ਪਿਆਰੇ ਪਾਕਿਸਤਾਨੀਓ, ਟਾਈਮ ਆ ਗਿਆ, ਅੱਲਾ ਦੀ ਬੜੀ ਕਰਮ ਨਵਾਜ਼ੀ ਹੈ ਜਿਨ੍ਹਾਂ ਜਿਨ੍ਹਾਂ ਬੰਦਿਆਂ ਦੀ ਜ਼ਿੰਦਗੀ ਵਿੱਚ ਇਹ ਵਕਤ ਆ ਜਾਂਦਾ ਨਾ ਕਿ ਰਮਜ਼ਾਨ ਦਾ ਮਹੀਨਾ ਆ ਜਾਂਦਾ, ਜਦੋਂ ਵੀ ਬੜੇ ਖੁਸ਼ਕਿਸਮਤ ਬੰਦੇ ਹੁੰਦੇ ਹਨ ਤਾਂ ਉਹ ਇਸ ਮਹੀਨੇ ਵਿੱਚ ਆਪਣੇ ਆਪ ਨੂੰ ਨਾ ਉਸ ਵੱਡੀ ਅਦਾਲਤ ਵਿੱਚੋਂ ਨਾ ਖਰਚ ਕਰਕੇ ਅਤੇ ਬਰੀ ਕਰਾ ਲਓ। ਇਹ ਮੌਕਾ ਪਤਾ ਨਹੀਂ ਦੁਬਾਰਾ ਲੱਭਣਾ ਜਾਂ ਨਹੀਂ ਲੱਭਣਾ। ਅਤੇ ਅੱਜ ਦੀ ਗੁਜ਼ਾਰਿਸ਼ ਇਹ ਸੀ, ਮੌਜੂ ਬੜਾ ਵੱਡਾ ਹੈ ਲੇਕਿਨ ਉਹ ਮਿੰਟ ਥੋੜ੍ਹੇ ਹੁੰਦੇ ਨੇ ਅਤੇ ਫਟੋ ਫਟ ਹੀ ਟਾਈਮ ਪੂਰਾ ਹੋ ਜਾਂਦਾ, ਲੇਕਿਨ ਇਸ ਮਹੀਨੇ ਵਿੱਚ ਨਾ ਬਿਲਕੁਲ ਬਿਲਕੁਲ ਦਿਲ ਖੋਲ੍ਹ ਕੇ ਖਰਚ ਕਰੋ। ਅਤੇ ਇਨਸ਼ਾਅੱਲਾ ਫਿਰ ਦੁਬਾਰਾ ਹਾਜ਼ਰ ਹੋਵਾਂਗਾ। ਅੱਜ ਦੀ ਗੁਜ਼ਾਰਿਸ਼ ਹੈ ਸੀ, ਆਪਣਾ ਬਹੁਤ ਸਾਰਾ ਖਿਆਲ ਰੱਖਣਾ, ਅੱਲਾ ਨਿਗਹਬਾਨ।